बहुत ही सत्कारयोग सदारनी हरसिमरत कौर जी बादल केंद्रीय मंत्री सरदार मनजीत सिंह जी जीके प्रधान दिल्ली से गुरुद्वारा मैनेजमेंट कमेटी और आप बहुत ही सामने बैठे सत्कारयोग हस्तियां गज बज के फतेह बुलाओ वाहेगुरु जी का खालसा वाहेगुरु जी की फतेह गज बज के फतेह का जवाब फतेह दियो वाहेगुरु जी का खालसा वाहेगुरु जी की फतेह साडे वास्ते बड़ी मान दी गल आ जिथे अज असी अपने इस गुरु हरकृष्ण पब्लिक स्कूल का 50वां साल मना रहे हैं उत्थे ही साढ़े मुख मेहमान भी सरदारनी हरसिमरत कौर बादल जिहड़े कि पिछोकड़ चों मजीठिया परिवार चों ने जिन्हां दा बहुत वड्डा देण आ एजुकेशन दे प्रति जिवें मेरे तो पहला मनजीत जी ने भी दस्या इस परिवार की बहुत वड्डी एजुकेशन नाल जुड़ाव रहा है मजीठिया साहब जिन्होंने ये ट्रिब्यून ट्रस्ट भी बनाया इस नाल ही बहुत वड्डे कॉलेज दिल्ली के अंदर भी लाहौर के अंदर भी एजुकेशन के प्रति हमेशा समर्पित रहे अज आप जो एक साढ़े वड्डिया वडेरिया ने सानू बहुत वड्डी अदात दित्ती गुरु हरकृष्ण पब्लिक स्कूल 50 साल जो पूरे होए बहुत सारे साढ़े सीनियर जिन्हों बहुत उचे अहदे प्राप्त होए गुरु हरकृष्ण पब्लिक स्कूल चो निकल के हाई कोर्ट के जज बने ने बहुत IAS सीनियर IAS अफसर ने अज भी डॉक्टर साइंटिस्ट ने पर साढ़े वास्ते सब तो वड्डी माण की गल जिथे सानू इस स्कूल ने अपने दुनियावी जीवन के अंदर बहुत उपर लेके गया है उत्थे रूहानी जीवन के अंदर धार्मिक तौर के अंदर भी सानू परपक्क किया है ये सानू गुरु साहब तो आशीर्वाद मिले सो मैं जिते तुहाडा सारिआं दा इत्थे पहुंचण ते दिल दीआं ग्राहीआं चों दिल्ली से गुरुद्वारा मैनेजमेंट कमेटी वालों धन्यवाद करदा है उत्थे मैं सरदारनी हरसिमरत कौर बादल जी का भी साढ़े माणयोग मंत्री जे चले ने डॉक्टर नजमा अब्दुल्ला जी उन्होंने किसी कारणवश जल्दी जाना सी उन्हों का भी बहुत धन्यवाद करता है और आप बहुत ही दूरों नेड़े चल के बहुत माण और तान करके इस दिल्ली सिख गुरुद्वारा मैनेजमेंट कमेटी के इस प्रोग्राम पहुंचे जे मैं सारिआं दा दिल्ली सिख गुरुद्वारा मैनेजमेंट कमेटी वालों फिर बहुत दिल दीआं गराहीआं चों धन्यवाद करदा और उम्मीद करदा है आने वाले समय के अंदर भी साढ़े बहुत सारे नौजवान बच्चे जिते दिल्ली सिख गुरुद्वारा मैनेजमेंट कमेटी के इन इंस्टीट्यूशनों का बहुत माण वधाउणगे उत्थे अपने माँ बाप का भी इस तरह नाम रोशन करनगे मैं तुहानू सारिआं नू बहुत वधाई दिंदा है इन्हां बच्चों भी बहुत वधाई दिंदा है ना जाने आने वाले समय चो इन बच्चों चो कौन देश का प्रधानमंत्री और कौन देश का राष्ट्रपति होगा बहुत बहुत तुहाडा सारिआं दा धन्यवाद बहुत धन्यवाद सरदारनी हरसिमरत कौर बादल जी का बहुत धन्यवाद तुहाडे सारे साडे मेहमानों का मुख मेहमानों का वाहिगुरु जी का खालसा वाहिगुरु जी की फतेह बहुत ही खूबसूरत अल्फाजों के नाल सरदार मनजीत सिंह जीके साहब प्रधान साहब ने जिहड़ा ये बेहतरीन समा रहा है गुरु हरकृष्ण पब्लिक स्कूल का उसनू बेहतरीन अल्फाजों के नाल तुहाडे सामने पेश किया मैं दो ही गल्लां कह के अपनी गल नू समाप्त करूँगा मेरे नौजवान दोस्त बड़े खुश और बड़े चहक रहे ने क्योंकि अज का एक माहौल ही ऐसा सी एक वातावरण ही ऐसा सी कि अंदर इन्ना जोश भर आया जो देखते दे सी कि किस तरह साड़ी आने वाली पनीरी जो उन्होंने श्री गुरु हरकृष्ण पब्लिक स्कूल और उसकी 50वीं वर्जगंढ के मौके पर अपने आप को एक बच्चों ने एक नवे रूप पेश किया वो एक वाकई देखना बनता सी जिते मैं प्रधान साहब ने प्रिंसीपल स्टाफ सारा धन्यवाद किया मैं उत्थे उन्होंने माँ बाप का भी धन्यवाद करता ना बच्चों का भी धन्यवाद करता है और एक गल होर कहना चाहना है दोस्तों जो असी दिल्ली सिख गुरुद्वारा मैनेजमेंट कमेटी च आए असी यह सुपना लेके आए सी यह स्कूल जेड़े पिछले 15 सालों तो लगातार अपने लैवल तो थले गिरते जा रहे थे जिदे चो कई हजार बच्चे पलायन कर चुके सी
ਜਿਸ ਦੇ ਅੰਦਰ ਲਗਭਗ 35,000 ਬੱਚਾ ਕਦੀ ਪੜਦਾ ਸੀ 10,000 ਬੱਚਿਆਂ ਨੂੰ ਸਕੂਲਾਂ ਚੋਂ ਪਲਾਇਨ ਕਰ ਚੁੱਕਿਆ ਸੀ ਅਸੀਂ ਇਸ ਮੰਤਵ ਨਾਲ ਆਏ ਸੀ ਕਿ ਸਾਡੀ ਸੇਵਾ ਤਾਂ ਹੀ ਸਫਲ ਆ ਜੇਕਰ ਅਸੀਂ ਵਾਪਸ ਉਸ ਸਕੂਲਾਂ ਨੂੰ ਉਸ ਸਤਰ ਤੇ ਲਿਆਉਣ ਚ ਕਾਮਯਾਬ ਹੋ ਸਕੀਏ ਪਰ ਮੈਂ ਸਮਝਦਾ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਬਾਅਦ ਜ਼ਰੂਰ ਤੁਹਾਡੇ ਮਨ ਅੰਦਰ ਵੀ ਵਿਸ਼ਵਾਸ ਆਇਆ ਹੋਊਗਾ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸੇਵਾਦਾਰ ਉਹਨਾਂ ਸਕੂਲਾਂ ਨੂੰ ਵਾਪਸ ਉਸ ਸਤਰ ਚ ਲਿਆਉਣ ਚ ਕਾਮਯਾਬ ਹੋ ਗਏ ਨੇ ਆਉਣ ਵਾਲਾ ਸਮਾਂ ਯਕੀਨੀ ਤੌਰ ਤੇ ਇਹ ਸਕੂਲ ਜਿੱਥੇ 1990 ਦੇ ਦਸ਼ਕ ਅੰਦਰ ਵਾਪਸ ਆਉਣਗੇ ਮੈਨੂੰ ਯਾਦ ਆ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਹਾਂ ਮੈਂ 1990 ਦੇ ਅੰਦਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅਦਾਰੇ ਲਈ ਚਲਾਇਆ ਜਾ ਰਿਹਾ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅੰਦਰ ਆ ਕੇ ਐਡਮਿਸ਼ਨ ਲਈ ਸੀ ਮੈਂ ਸੇਂਟ ਜ਼ੇਵੀਅਰ ਸਕੂਲ ਤੋਂ ਪੜ੍ਹਿਆ ਸੀ ਕਾਨਵੈਂਟ ਸਕੂਲ ਤੋਂ ਪਰ ਮੇਰਾ ਕੌਨਫੀਡੈਂਸ ਜਦੋਂ ਮੈਨੂੰ ਕੋਈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਮੇਰੇ ਬੈਚਮੈਂਟ ਮਿਲਦੇ ਸੀਗੇ ਜਦੋਂ ਮੇਰੇ ਨਾਲ ਉਹ ਗੱਲਬਾਤ ਕਰਦੇ ਸੀਗੇ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਕਹਿ ਕੇ ਕਹਿ ਸਕਦਾ ਹੈ ਮੇਰਾ ਕੌਨਫੀਡੈਂਸ ਉਹਨਾਂ ਦੇ ਮੁਕਾਬਲੇ 'ਚ ਬਹੁਤ ਥੱਲੇ ਸੀਗਾ ਮੈਂ ਸਮਝਦਾ ਸੀ ਔਰ ਜਦੋਂ ਕਹਿੰਦੇ ਸੀ ਕਿ ਮੈਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇੰਡੀਆ ਗੇਟ ਤੋਂ ਪੜ੍ਹਿਆ ਹੈ ਮੈਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੰਤੀ ਵਿਹਾਰ ਤੋਂ ਪੜ੍ਹਿਆ ਹੈ ਅਤੇ ਮੈਨੂੰ ਇਹ ਜਾਪਦਾ ਸੀਗਾ ਕਿ ਕਿਤੇ ਨਾ ਕਿਤੇ ਮੇਰੀ ਸਿਕਸ਼ਾ ਦੇ ਅੰਦਰ ਕਿਤੇ ਨਾ ਕਿਤੇ ਮੈਂ ਬਹੁਤ ਪਿੱਛੇ ਰਹਿ ਗਿਆ ਹੈ ਮੈਂ ਸੇਂਟ ਜ਼ੇਵੀਅਰ ਸਕੂਲ ਤੋਂ ਪੜ੍ਹਿਆ ਹੈ ਪਰ ਕਾਸ਼ ਮੈਨੂੰ ਐਸਾ ਮੌਕਾ ਮਿਲਿਆ ਹੁੰਦਾ ਕਿ ਮੈਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਪੜ੍ਹਿਆ ਹੁੰਦਾ ਮੈਂ ਤੁਹਾਨੂੰ ਯਕੀਨ ਦਵਾਉਣਾ ਹੈ ਇਹ ਸਾਡੀ ਸਾਰੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਸਾਰੀ ਟੀਮ ਆ ਇਹ ਸਾਰੀ ਇੱਕਜੁੱਟ ਹੋ ਕੇ ਤਨੋ ਮਨੋ ਕੇਵਲ ਇੱਕ ਮੰਤਵ ਲੈ ਕੇ ਚੱਲੀ ਆ ਕਿ ਅਸੀਂ ਵਾਪਸ ਉਸ ਸੁਪਨੇ ਨੂੰ ਸਾਕਾਰ ਕਰਾਂਗੇ ਜਿਹੜਾ ਸੁਪਨਾ ਇਹ ਬੱਚਿਆਂ ਦਾ ਟੁੱਟ ਗਿਆ ਸੀ ਮੇਰੇ ਵਰਗੇ ਨੌਜਵਾਨ ਨੇ ਜੋ ਇੱਕ ਸੋਚ ਦੇਖੀ ਸੀਗੀ ਕਿ ਆਪਣੇ ਕਾਨਵੈਂਟ ਸਕੂਲ ਨੂੰ ਮੈਂ ਬੜਾ ਥੱਲੇ ਸਮਝਦਾ ਸੀਗਾ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੂੰ ਬੜਾ ਉੱਤੇ ਸਮਝਦਾ ਸੀਗਾ ਉਹ ਜਿਹੜੀ ਸੋਚ ਸੀਗੀ ਉਹ ਪਿਛਲੇ 15-20 ਸਾਲਾਂ 'ਚ ਖਤਮ ਹੋ ਗਈ ਸੀਗੀ ਅਸੀਂ ਇੱਕ ਸੁਪਨਾ ਲੈ ਕੇ ਆਏ ਹਾਂ ਔਰ ਉਸ ਸੁਪਨੇ ਨੂੰ ਯਕੀਨੀ ਤੌਰ 'ਤੇ ਸਾਕਾਰ ਕਰਕੇ ਦਿਖਾਵਾਂਗੇ ਵਿਰੋਧੀਆਂ ਨੇ ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਨਗੇ ਕਿਉਂਕਿ ਉਹਨਾਂ ਦਾ ਮਕਸਦ ਕੇਵਲ ਔਰ ਕੇਵਲ ਵਿਰੋਧ ਕਰਨਾ ਹੈ ਹਾਲਾਂ ਮੈਂ ਅੱਜ ਦੇ ਸੁਨਹਿਰੇ ਮੌਕੇ 'ਤੇ ਗੱਲ ਕਰਨਾ ਨਹੀਂ ਚਾਹੁੰਦਾ ਸੀ ਪਰ ਫਿਰ ਵੀ ਤੁਹਾਡੀ 'ਚ ਇੱਕ ਨਾ ਮਾਤਰ ਇੱਕ ਤਿੰਨ ਮਾਤਰ ਤੁਹਾਡੀ ਜਾਣਕਾਰੀ 'ਚ ਗੱਲ ਪਾਉਣਾ ਚਾਹੁੰਦਾ ਅਸੀਂ ਜੋ ਮਰਜ਼ੀ ਕਰਦੇ ਰਹੀਏ ਚਾਹੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਉਹ ਯਾਦਗਾਰ ਜਿਹੜੀ ਕੌਮ ਭੁਲਾ ਚੁੱਕੀ ਸੀਗੀ ਉਹਨੂੰ ਪੁਰਜੀਵਿਤ ਕਰਨ ਦਾ ਕੰਮ ਕਰ ਰਹੀ ਹੈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਚਾਹੇ ਲਾਲ ਕਿਲ੍ਹੇ ਦੇ ਉੱਤੇ ਜਾ ਕੇ ਜਿਹੜਾ ਸਿੱਖ ਕੌਮ ਦਾ ਉਹ ਸੁਨਹਿਰੀ ਇਤਿਹਾਸ ਸੀਗਾ ਜਿਸ ਨੂੰ ਸਾਡੀ ਕੌਮ ਬਿਲਕੁਲ ਸਾਡੀ ਕੌਮ ਕੀ ਪੂਰਾ ਹਿੰਦੁਸਤਾਨ ਉਸ ਇਤਿਹਾਸ ਨੂੰ ਭੁਲਾ ਚੁੱਕਿਆ ਸੀਗਾ ਉਸ ਨੂੰ ਵਾਪਸ ਪੁਰਜੀਵਿਤ ਕਰਨ ਦਾ ਕੰਮ ਕੀਤਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕੌਮ ਨੂੰ ਮਾਣ ਹੋਇਆ ਦੇਸ਼ਾਂ ਵਿਦੇਸ਼ਾਂ 'ਚ ਲੋਕਾਂ ਨੇ ਫੋਨ ਕਰਕੇ ਕਿਹਾ ਸਾਨੂੰ ਪਤਾ ਹੀ ਨਹੀਂ ਸੀ ਇਸ ਲਾਲ ਕਿਲ੍ਹੇ ਦੇ ਉੱਤੇ ਕਦੀ ਬਾਬਾ ਬਘੇਲ ਸਿੰਘ ਬਾਬਾ ਜੱਸਾ ਸਿੰਘ ਆਹਲੂਵਾਲੀ ਔਰ ਬਾਬਾ ਜੱਸਾ ਸਿੰਘ ਰਾਮਗੜੀਆ ਨੇ ਵੀ ਕਦੀ ਆਪਣਾ ਪਰਚਮ ਲਹਿਰਾਇਆ ਸੀ ਕਦੀ ਕੇਸ ਨਿਸ਼ਾਨ ਝੂਲੇ ਸੀ ਇਸ ਲਾਲ ਕਿਲ੍ਹੇ ਦੇ ਉੱਤੇ ਉਸ ਨੂੰ ਵਾਪਸ ਪੁਰਜੀਵਿਤ ਕੀਤਾ ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਵਾਪਸ ਲੈ ਕੇ ਦਿੱਲੀ ਦੇ ਅੰਦਰ ਉਸ ਸੁਨਹਿਰੇ ਇਤਿਹਾਸ ਨੂੰ ਵਾਪਸ ਪੁਰਜੀਵਿਤ ਕਰ ਰਹੇ ਹਾਂ ਔਰ ਇਸੇ ਤਰੀਕੇ ਅੱਜ ਇਸ 50ਵੀਂ ਯਾਦਗਾਰ ਨੂੰ ਮਨਾ ਕੇ ਇਸ ਸਵਰਗੰਠ ਨੂੰ ਮਨਾ ਕੇ ਇਹਨਾਂ ਸਕੂਲਾਂ ਨੂੰ ਵੀ ਪੁਰਜੀਵਿਤ ਕਰਨ ਦਾ ਕੰਮ ਕਰ ਰਹੇ ਹਾਂ ਹਾਲਾਂ ਸਾਨੂੰ ਪਤਾ ਹੈ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਸਾਡੇ ਗਲਾਂ ਦੇ ਅੰਦਰ ਸਿਹਰਿਆਂ ਦੀ ਬਜਾਏ ਪੈਣੀਆਂ ਫਿਰ ਉਹੀ ਮਾੜੀਆਂ ਗੱਲਾਂ ਨੇ ਪਰ ਫਿਰ ਗੱਲ ਇਹ ਆ ਜ਼ਿੰਮੇਵਾਰੀ ਤੁਸੀਂ ਸਾਨੂੰ ਦਿੱਤੀ ਆ ਭਾਵੇਂ ਮਾੜੀਆਂ ਸੁਣਨੀਆਂ ਪੈਣ ਅਸੀਂ ਵੀ ਇੱਕ ਨਡੋਲ ਹੋ ਕੇ ਗੁਰੂ ਦੇ ਸੱਚੇ ਸਿੰਘ ਵਜੋਂ ਇਸ ਸੇਵਾ ਨੂੰ ਇਮਾਨਦਾਰੀ ਨਾਲ ਨਿਭਾਉਂਦੇ ਹੋਵਾਂਗੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਔਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਰੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨੌਜਵਾਨ ਚਿਹਰੇ ਤੁਹਾਡੇ ਸਾਹਮਣੇ ਖੜੇ ਨੇ ਇਹਨਾਂ ਦੇ ਮਨ ਦੇ ਅੰਦਰ ਜਿੰਨਾ ਜਜ਼ਬਾ ਹੈ ਜਿੰਨੀ ਆਗਿਆ ਇਹਨਾਂ ਦੇ ਮਨ ਦੇ ਅੰਦਰ ਕੇਵਲ ਇੱਕ ਗੱਲ ਨੂੰ ਲੈ ਕੇ ਆ ਕਿ ਜੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਸੇਵਾ ਮਿਲੀ ਆ ਉਹ ਤਤਪਰ ਹੋ ਕੇ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਨਿਭਾਉਣ ਦੀ ਅਗਰ ਕੋਈ ਤਾਕਤ ਰੱਖਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਜਿਸ ਨੂੰ ਅਸੀਂ ਸਮਰਪਿਤ ਹਾਂ ਕੇਵਲ ਔਰ ਕੇਵਲ ਉਹ ਰੱਖਦੀ ਬਾਕੀ ਟੋਕਰੇਬਾਜ਼ ਨੇ ਜਿਨ੍ਹਾਂ ਦੇ ਕੇਵਲ ਔਰ ਕੇਵਲ ਮਕਸਦ ਦੁਕਾਨਾਂ ਖੋਲ੍ਹਣਾ ਸੀ ਇਸ ਤੋਂ ਜ਼ਿਆਦਾ ਉਹਨਾਂ ਦੀ ਦੂਰ ਤੱਕ ਦੀ ਸੋਚ ਨਹੀਂ ਸੋ ਮੈਂ ਤੁਹਾਨੂੰ ਬਹੁਤ ਧੰਨਵਾਦ ਜਿੱਥੇ ਕਰਦਾ ਹਾਂ ਤੁਹਾਡੇ ਅੱਗੇ ਨਤਮਸਤਕ ਹਾਂ ਕਿ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਹਜ਼ਾਰਾਂ ਦੀ ਗਿਣਤੀ ਅੰਦਰ ਮੈਂ ਆਪਣੀ 25 ਸਾਲ ਹੋ ਗਏ ਮੈਨੂੰ ਇਸ ਦਿੱਲੀ ਦੇ ਅੰਦਰ ਆਇਆ 1990 'ਚ ਆਇਆ ਸੀ 2016 ਇਨਫੈਕਟ 16 ਸਾਲ ਹੋਣ ਵਾਲੇ ਨੇ ਮੈਂ ਆਪਣੀ ਜ਼ਿੰਦਗੀ ਦੇ ਅੰਦਰ ਇੰਨਾ ਇਕੱਠ ਕਿਸੇ ਸਕੂਲ ਕਾਲਜ ਦੇ ਪ੍ਰੋਗਰਾਮ 'ਚ ਮੈਂ ਅੱਜ ਤੱਕ ਨਹੀਂ ਦੇਖਿਆ ਮੈਂ ਗਦਗਦ ਹੋ ਗਿਆ ਨੂੰ ਵੇਖ ਕੇ ਮੈਂ ਸਮਝਦਾ ਹਾਂ ਕਿ ਮੇਰੇ ਜ਼ਿੰਦਗੀ ਦਾ ਅਗਰ ਸਭ ਤੋਂ ਹਸੀਨ ਸਭ ਤੋਂ ਸੋਹਣਾ ਸਭ ਤੋਂ ਦੇਖਣ ਵਾਲਾ ਦਿਨ ਸੀ ਤੇ ਉਹ ਅੱਜ ਦਾ ਸੀਗਾ
मैं इस वास्ते अपने आज अपने उन्हें बड़े पागल महसूस फील करता है कि मैं इन्हें आज देखने वाला दिन मिला और पंजाबी वर्कर मनाउन का मौका भी सानू दिल्ली से गुरुद्वारा मैनेजमेंट कमेटी सानू दासन मिला इस वास्ते भी मैं तुहाडा धन्यवाद करता है गुरु साहिब का गुरु हरकृष्ण साहिब महाराज जी का धन्यवाद करते हैं कि उस मालिक ने यह झोली साढ़े खैर पाई आ यह सेवा साढ़े हिस्से आई आ बहुत बहुत तुहाडा सारिआं दा धन्यवाद मेरे टीचर साहिबाना का सारे स्टाफ का प्रिंसीपल साहबाना का डायरैक्टर साहब का साढ़े चेयरमैन साहब का और बच्चों का बच्चों के माँ बाप का मैं सारिआं दा दिल दीआं गहराइआं चों चेयरमैन साहब कहता मैं सारिआं दा दिल दीआं गहराइआं चों बहुत बहुत धन्यवाद करदा साढ़े सारे मैंबर साहबाना का आप सारिआं दा बहुत बहुत धन्यवाद एक बार जोर नाल जो फतेह का जवाब फतेह ना दिओ जे ताकि अज का जो प्रोग्राम आदमी सफलता जी आवाज तो जज्बे तो चलनी चाहिए आ बहुत बहुत धन्यवाद वाहेगुरु जी का खालसा वाहेगुरु जी की फतेह थैंक यू।